ਇਹ ਨਸੂਹ ਜਿਹੜਾ ਸੀ ਨਾ ਇਹ ਬੰਦਾ ਕੰਮ ਕੋਈ ਨਹੀਂ ਸੀ ਏਡਾ ਜਾਣਦਾ ਜਦੋਂ ਫਾਰਗ ਸੀ ਕੋਈ ਗੁਜ਼ਾਰਾ ਨਹੀਂ ਨਾ ਤੇ ਫਿਰ ਇਹਨੇ ਪਤਾ ਕੀ ਕੀਤਾ ਔਰਤਾਂ ਵਾਲਾ ਭੇਸ ਬਣਾ ਲਿਆ ਆਪਣੀ ਜਾਮਤ ਉਸੇ ਤਰ੍ਹਾਂ ਦੀ ਕਰ ਲਈ ਆਪਣਾ ਤਰੀਕੇਕਾਰ ਔਰਤਾਂ ਵਾਲਾ ਹੀ ਬਣਾ ਲਿਆ ਸਾਰੇ ਦਾ ਸਾਰਾ ਹੀ ਤੋ ਬਾਦਸ਼ਾਹ ਦੇ ਤੱਕ ਪਹੁੰਚਿਆ ਕਹਿਣ ਲੱਗਾ ਜੀ ਮੈਨੂੰ ਮੁਲਾਜ਼ਮਤ ਮਿਲਣੀ ਚਾਹੀਦੀ ਹੈ ਹੁਣ ਬਾਦਸ਼ਾਹ ਨੇ ਮੈਨੂੰ ਔਰਤ ਹੀ ਸਮਝਿਆ ਉਹਨੇ ਆਪਣੇ ਘਰ ਜਿੱਥੇ ਆਪਣੀਆਂ ਰਾਣੀਆਂ ਰਹਿੰਦੀਆਂ ਸਨ ਬੇਟੀਆਂ ਰਹਿੰਦੀਆਂ ਸੀ ਉਹਨਾਂ 'ਚ ਉਹਦੀ ਡਿਊਟੀ ਲਾ ਦਿੱਤੀ ਨਸੂਹ ਉਹ ਇੱਕ ਨਸੂਹ ਸੀ ਇੱਥੇ ਕਈ ਨਸੂਹ ਤਰੇ ਫਿਰਦੇ ਆ ਜਿਹੜੇ ਆਵਾਜ਼ਾਂ ਵੀ ਔਰਤਾਂ ਵਰਗੀਆਂ ਕੱਢਦੇ ਨੇ ਅਤੇ ਜਾਮਤਾਂ ਵੀ ਔਰਤਾਂ ਵਰਗੀਆਂ ਲਿਬਾਸ ਵੀ ਔਰਤਾਂ ਵਰਗੇ ਵਾਲ ਵੀ ਉੱਦਾਂ ਦੇ ਉਹ ਇੱਕ ਬੰਦਾ ਸੀ ਅਤੇ ਪਾਕਿਸਤਾਨ 'ਚ ਕਈ ਤਰੇ ਫਿਰਦੇ ਨੇ ਬੋਲੋ ਇੱਦਾਂ ਹੀ ਕਿ ਨਹੀਂ ਹੁਣੇ ਘਰ ਵਿੱਚ ਰਹਿ ਰਿਹਾ ਬਾਦਸ਼ਾਹ ਦੇ ਜਿੱਥੇ ਬਾਦਸ਼ਾਹ ਦੀਆਂ ਰਾਣੀਆਂ ਨੇ ਬੇਟੀਆਂ ਨੇ ਔਲਾਦ ਆ ਖਾਨਦਾਨ ਦੇ ਲੋਕ ਆ ਜ਼ਾਹਰ ਇਹ ਕਰ ਰਿਹਾ ਕਿ ਮੈਂ ਔਰਤ ਹਾਂ ਉਹਨਾਂ ਦੀ ਖਾਦਮਾ ਬਣ ਕੇ ਹੈ ਮਰਦ ਸੀ ਕਈ ਸਾਲ ਉੱਥੇ ਰਹਿੰਦਿਆਂ ਉਹਨਾਂ ਦੇ ਵਿੱਚ ਰਹਿੰਦਿਆਂ ਰਹਿੰਦਿਆਂ ਇਹ ਜ਼ਿੰਦਗੀ ਖਰਾਬ ਹੋ ਗਈ ਗੁਨਾਹਾਂ 'ਚ ਮੁਲਵਸ ਹੋ ਗਿਆ ਔਰਤਾਂ ਦੇ ਵਿੱਚ ਰਹਿੰਦਾ ਸੀ ਮਰਦ ਆਦਮੀ ਲੇਕਿਨ ਸ਼ਕਲੋ ਸੂਰਤ ਇਹਨੇ ਔਰਤਾਂ ਵਾਲੀ ਬਣਾਈ ਹੋਈ ਹੈ ਮੁਸਲਮਾਨ ਲੋਕ ਦਿਨ ਐਸਾ ਹੋਇਆ ਬਾਦਸ਼ਾਹ ਜਾਦੀ ਦਾ ਗਲੇ ਦਾ ਹਾਰ ਗੁੰਮ ਹੋ ਗਿਆ ਹਾਰ ਗੁੰਮ ਹੋ ਗਿਆ ਬਾਦਸ਼ਾਹ ਦਾ ਆਇਆ ਡਰ ਆਇਆ ਹਾਰ ਤਲਾਸ਼ ਕਰੋ ਤਲਾਸ਼ ਕੀਤਾ ਮਗਰ ਮਿਲ ਨਹੀਂ ਰਿਹਾ ਸੋਨੇ ਦਾ ਹਾਰ ਹੀਰੇ ਲੱਗੇ ਹੋਏ ਵਿੱਚ ਜਦੋਂ ਇਹ ਹਾਲਤ ਹੋਈ ਕਹਿਣ ਲੱਗਾ ਜਿਹੜੀਆਂ ਨੌਕਰਾਣੀਆਂ ਨੇ ਉਹਨਾਂ ਦੇ ਜਾਮਾ ਤਲਾਸ਼ੀ ਲਈ ਜਾਵੇ ਇਹਨੇ ਆਵਾਜ਼ ਸੁਣੀ ਨਾ ਕਿ ਸਾਡੀ ਵੀ ਤਲਾਸ਼ੀ ਹੋਣੀ ਆ ਤੇ ਬਣਿਆ ਸੀ ਮਰਦ ਤੋਂ ਔਰਤ ਇਹਨੂੰ ਤੇ ਆਪਣੀ ਪੈ ਗਈ ਹਾਰ ਲੱਭੇ ਜਾਂ ਨਾ ਲੱਭੇ ਮੈਂ ਨਹੀਂ ਬਚਣਾ ਜਦੋਂ ਬਾਦਸ਼ਾਹ ਨੂੰ ਪਤਾ ਲੱਗਾ ਨਾ ਕਿ ਮੈਂ ਮਰਦ ਹਾਂ ਤੇ ਔਰਤਾਂ ਵਿੱਚ ਰਹਿ ਰਿਹਾ ਵਾਂ ਫਿਰ ਮੇਰਾ ਸਿੱਧਾ ਕਲਮ ਹੀ ਹੋਣਾ ਸਿਰ ਜਦੋਂ ਇੰਨੀ ਬਾਤ ਹੋਈ ਇਸ ਬੰਦੇ ਨੇ ਅੱਲਾਹ ਵੱਲ ਰਜੂ ਕਰ ਲਈ ਰੱਬੁਲ ਆਲਮੀਨ ਅਜੇ ਤੱਕ ਇਹਨਾਂ ਤੇ ਜ਼ਾਰ ਨਹੀਂ ਹੋਇਆ ਮੈਂ ਮਰਦ ਹਾਂ ਔਰਤਾਂ ਵਿੱਚ ਰਹਿ ਰਿਹਾ ਵਾਂ ਔਰ ਇਹਨਾਂ ਔਰਤਾਂ ਦੇ ਅੰਦਰ ਰਹਿੰਦਿਆਂ ਮੈਂ ਗੁਨਾਹਾਂ ਦੇ ਵਿੱਚ ਮਰੁਬਤਲਾ ਹੋ ਗਿਆ ਰੱਬੁਲ ਆਲਮੀਨ ਬਸ ਅਗਰ ਮਾਫ ਕਰੇਗਾ ਤੂੰ ਪਰਦਾ ਰੱਖੇਗਾ ਮੇਰੀ ਜ਼ਿੰਦਗੀ ਬਚੇਗੀ ਅਗਰ ਪਰਦਾ ਨਹੀਂ ਪਾਵੇਗਾ ਥੋੜ੍ਹੀ ਦੇਰ ਤੋਂ ਬਾਅਦ ਮੇਰੀ ਜ਼ਿੰਦਗੀ ਖਤਮ ਹੋ ਜਾਵੇਗੀ ਉਹਦੀਆਂ ਨੌਕਰਾਣੀਆਂ ਸੀ ਖੜੀਆਂ ਹੋ ਜਾਓ ਵੀ ਤੁਹਾਡੀ ਤਲਾਸ਼ੀ ਹੋਏਗੀ ਇਹ ਵੀ ਉਹਨਾਂ ਵਿੱਚ ਖੜਾ ਰੂਪ ਜੋ ਔਰਤ ਦਾ ਸੀ ਤਲਾਸ਼ੀ ਸ਼ੁਰੂ ਹੋ ਗਈ ਇਹ ਬਾਰ ਬਾਰ ਅੱਲਾਹ ਦੇ ਸਾਹਮਣੇ ਅਰਜ਼ਾਂ ਕਰਦਾ ਵਾ ਮਾਫੀਆਂ ਮੰਗਦਾ ਵਾ ਰੱਬੁਲ ਆਲਮੀਨ ਮਿਹਰਬਾਨੀ ਫਰਮਾ ਅੱਜ ਮੇਰੀ ਜ਼ਿੰਦਗੀ ਬਚਾ ਦੇ ਮੁੜ ਕੇ ਮੈਂ ਐਸਾ ਕੰਮ ਨਹੀਂ ਕਰਾਂਗਾ ਜਦੋਂ ਇੰਨੀ ਬਾਤ ਹੁੰਦੀ ਏ ਤਲਾਸ਼ੀ ਲੈਣ ਵਾਲੇ ਲੋਕ ਤਲਾਸ਼ੀ ਲੈਂਦਿਆਂ ਲੈਂਦਿਆਂ ਇਹਦੇ ਅਜੇ ਕਰੀਬ ਆਏ ਨੇ ਇਹਦੇ ਦਿਲ ਦੀ ਆਵਾਜ਼ ਅੱਲਾਹ ਦਾ ਅਰਸ਼ ਹਿਲਾ ਦਿੱਤਾ ਉਸੇ ਵੇਲੇ ਪਿੱਛੋਂ ਆਵਾਜ਼ ਆਉਂਦੀ ਏ ਬਈ ਤਲਾਸ਼ੀ ਰੋਕ ਦਿੱਤੀ ਜਾਵੇ ਬਾਦਸ਼ਾਹ ਦਾ ਹਾਰ ਮਿਲ ਗਿਆ ਵਾ ਬਸ ਬਾਈ ਤਲਾਸ਼ੀ ਕਾਹ ਨਹੀਂ ਲੈਣੀ ਹਾਰ ਮਿਲ ਗਿਆ ਤੌਬਾ ਕਰ ਲਈ ਇਹਨੇ ਉੱਥੋਂ ਨਿਕਲਿਆ ਤੇ ਅੱਲਾਹ ਦੀ ਇਬਾਦਤ ਚ ਲੱਗ ਗਿਆ ਅਰਜ਼ ਕਰਨ ਦਾ ਮਤਲਬ ਇਹ ਵਾ ਕਿ ਜਦੋਂ ਬੰਦਾ ਅੱਲਾਹ ਵੱਲ ਰਜੂ ਕਰਦਾ ਵਾ ਤੌਬਾ ਕਰਦਾ ਤੇ ਅੱਲਾਹ ਦੀ ਰਹਿਮਤ ਜੋਸ਼ ਵਿੱਚ ਆਣ ਕੇ ਉਹਦੇ ਪਿਛਲੇ ਗੁਨਾਹ ਬੋਲੋ ਜ਼ਰਾ ਮਾਫ਼ ਕਰ ਦਿੰਦੀ